राम गयो रावण गयो जका सपने जो सा जग रचना सब झूठ है जान ले हो कहे नानक फिर नाम रहे जो मालूम की जिसके जी पुराण है क्यों साहिब सब को आई वारी है जिसके जी प्राण है गुरु साहिब ने उसारी है जिहा श्री लिखिया तिहा हुकमाए कले आवे नानका सती उठी जाए दे मां अनुसार सुखदार का इतना तला Yeah.
Yeah.
Thank you.
ਮੇਰੇ ਹਾਜੀ ਉਹ ਸਭ ਤੇਰੇ ਵੱਸ
ਮੇਰੇ ਫਰਜੀਓ ਸਭ ਤੇਰੇ ਵਸ ਅਸਾਂ ਜੋਰ ਨਾਹੀਂ ਜੇ ਕਿਛ ਕਰ ਸਾਪ ਹੈ ਜੋ ਭਾਰਤ ਮੈਂ ਖੁਸ਼। ਇੱਥੇ ਭਾਈ ਕਿਸੇ ਦਾ ਵੀ ਕੋਈ ਜੋਰ ਨਹੀਂ ਚੱਲਦਾ, ਕਿਤਨਾ ਵੀ ਆਦਮੀ ਵੱਡੇ ਤੋਂ ਵੱਡਾ ਰਾਜਾ ਮਹਾਰਾਜਾ ਕੋਈ ਨਾ ਹੋਵੇ, ਇੱਥੇ ਆ ਕੇ ਇਨਸਾਨ ਦੀਆਂ ਸਾਰੀਆਂ ਦਰਦਾਂ ਖਤਮ ਹੋ ਜਾਂਦੀਆਂ, ਕਿਉਂਕਿ ਪੁਰਖ ਦਾ ਵਿਧਾਨ ਹੈ ਜੋ ਆਇਆ ਸੱਚਾ ਸੀ। ਮਾਲਕ ਨੇ ਲੀਲਾ ਹੀ ਐਸੀ ਰਚੀ ਸੀ, ਕਿਤਨਾ ਸੁੰਦਰ ਜੀਵ ਆਪਾਂ ਦੇਖਦੇ ਹਾਂ, ਕਿੰਨੀਆਂ ਸੋਹਣੀਆਂ ਮੂਰਤਾਂ ਉਤਾਰ ਪਾਪ ਨੇ ਘੜੀਆਂ ਹੋਈਆਂ, ਸਾਰੇ ਪਰਿਵਾਰ ਨੂੰ ਕਰਦੇ ਸੁੰਦਰਾਂ ਦਾ ਹੋਰ ਰਾਸਤਾ ਲੈ ਹੈ ਇਸ ਪਾਤਸ਼ਾਹ ਤੋਂ ਜਾਣ ਲੱਗੇ ਤਾਂ ਸਾਰੇ ਪਰਿਵਾਰ ਨੂੰ ਸੱਦ ਕੇ ਸਦਬਾਣੀ ਹੈ ਸਦ ਦਾ ਭਾਵ ਸਦਾ ਉਹ ਨਾ ਲਿਖੀ ਔਰ ਉਹਦੇ ਵਿੱਚ ਉਹਨਾਂ ਹੁਕਮ ਕੀਤਾ ਮੈਂ ਪਿੱਛੇ ਕੀਰਤਨ ਕਰਨ ਤੋਂ ਬਾਅਦ ਜੀ ਉਹ ਅਗਰ ਪੁਰਾਣੀ ਕੀਤੇ ਜਿਉਂ ਜਿਉਂ ਤੇਰਾ ਹੁਕਮ ਜਿਉਂ ਜਿਉਂ ਜੀਵਾ।
Yes.
मैं तेरा सपनों में श्री गुरु सामर्थ्य एक ओंकार को लेकर 18-10 तक जितनी गुरबाणी लिखी है साढ़े जन्म को लेकर मौत तक खुशी का समागम हो इस तरह का समागम हो उस दिन तक गुरबाणी बैन की जाती है। मृतक संबंधित 5-7-10 शब्द असं कह सकते हैं ਜਿਹੜੇ ਆਮ ਗਾਏ ਜਾਂਦੇ ਔਰ ਗਾਉਣ ਵੀ ਬਣਦੇ ਹੁੰਦੇ ਬਿਲਕੁਲ ਕੋਈ ਚੀਜ਼ ਕਿਸੇ ਨਾਲ ਮੈਚ ਕਰਦੀ ਹੋਵੇ ਸੋਹਣੀ ਲੱਗਦੀ ਦੁਕਾਨ 'ਤੇ ਜਾਂਦੇ ਹਨ ਕੱਪੜੇ ਦੀ ਮੈਚ ਨਹੀਂ ਦੇਖਦੇ ਅੱਜ ਜਿਹੋ ਜਿਹਾ ਮਾਹੌਲ ਹੈ ਉਸ ਦੇ ਮੁਤਾਬਿਕ ਸਭ ਕੀਤੀ ਗੁਰੂ ਦੀ ਗੁਰਬਾਣੀ ਦਾ ਕੀਰਤਨ ਕੀਤਾ ਜਾ ਰਿਹਾ ਲੇਕਿਨ ਮੈਂ ਸਭ ਕਹਾਂ ਹਾਂ ਕਿ ਜੇ ਕੋਈ ਕਹੇ ਕਿ ਭਾਈ ਸਾਹਿਬ ਇਹੀ ਸ਼ਬਦ ਕਈ ਕਰੀ ਜਾਂਦੇ ਹਨ ਗੁਰੂ ਦਾ ਇੱਕ ਵੀ ਕਤਰਾ ਇੱਕ ਵੀ ਕਣਿਕਾ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ ਤਾਂ ਸਾਡੇ ਭਾਵ ਦਾ ਸਿਰਫ ਅਸਲ ਕਣਕੇ ਦੀ ਗੱਲ ਕਰ ਕਤਰੇ ਦੀ ਗੱਲ ਕਰ ਸ਼ਬਦ ਇਹੀ ਗਾਇ ਬੈਨ ਕੀਤੇ ਜਾ ਰਹੇ ਹਨ ਖੁਸ਼ ਦੇ ਮੋਤੇ ਲੱਖ ਖੁਸ਼ੀਆਂ ਪਾਸ਼ਾਹੀ ਅੰਤਰ ਦਾ ਸੰਤ ਇਹੀ ਸ਼ਬਦ ਗਾਏ ਜਾ ਰਹੇ ਹਨ ਲੇਕਿਨ ਸਮਝ ਦੀ ਲੋੜ ਇਹ ਹੈ ਕਿ ਸ਼ਬਦੋਂ ਅਸੀਂ ਗੁਰੂ ਦੀ ਕਿਰਪਾ ਨੂੰ ਕਿਤਨਾ ਕਰ ਕੇ ਅੱਗੇ ਦਰਸਾ ਲਿਆ ਐਨੀ ਭਾਈ ਸਾਹਿਬ ਹਮੇਸ਼ਾ ਇਹ ਸ਼ਬਦ ਗਾਇਨ ਕਰਦਾ ਇਹੀ ਸ਼ਬਦ ਗਾਇਨ ਕਰਾਂਗਾ ਜਦ ਮੈਨੂੰ ਸਮਝ ਲੱਗ ਗਈ ਸ਼ਬਦ ਦੀ ਪਾਸ਼ਾ ਕੇ ਪਾਓ ਮੈਨੂੰ ਲੱਗ ਗਈ ਜਦ ਕਿਸੇ ਇਨਸਾਨ ਨੂੰ ਲੱਗ ਗਈ ਧੰਨ ਭਾਰ ਨੂੰ ਉਸ ਇਨਸਾਨ ਦੇ ਇੱਕ ਵੀ ਗਣਿਤਾ ਇੱਕ ਵੀ ਸ਼ਬਦ ਦੇ ਦਿਲ ਵੱਸ ਜਾਵੇ ਇਹ ਜੀਵਨ ਸਫਲ ਹੋ ਜਾਏਗਾ ਸ਼ਬਦ ਦੀ ਕੋਈ ਵੀ ਜਾਇਸ਼ ਨਹੀਂ ਪਿਤਾ ਜੀ ਦੇ ਕਦੇ 90 ਸਾਲ ਦਿੱਤੀ ਔਰ ਬਹੁਤ ਵਧੀਆ ਜੀਵਨ ਸੀ ਹੋਰ ਸੱਜਣੀ ਮੇਰੇ ਪਾਸ ਬੈਠੇ ਸਨ ਗੱਲ ਕਰ ਰਹੇ ਸਨ ਇਨਸਾਨੀਅਤ ਦੀ ਚੰਗੇ ਕੰਮ ਕੀਤੇ ਹੋਣੇ ਕਦੇ 2-4 ਭਾਈ ਬੈਠ ਕੇ ਗੱਲਬਾਤ ਕਰ ਦੇਣ ਭਾਈ ਇਨਸਾਨ ਜਿਹੜਾ ਚੱਲ ਗਿਆ ਬਹੁਤ ਅੱਛਾ ਇਨਸਾਨ ਇਹਦੇ ਕੋਈ ਨਹੀਂ ਕਿਸੇ ਦੀ ਗੱਲ ਕਰੇਗਾ ਉਹ ਗੱਲ ਕਰੇਗਾ ਤਾਂ ਕੰਮ ਪਾਸਾ ਵੱਟ ਜਾਂਦਾ ਹਮੇਸ਼ਾ ਗੱਲ ਚੰਗਿਆਈ ਦਿੰਦੀ ਹੈ ਚੰਗੇ ਕੰਮ ਹੋ ਗੁਰੂ ਜੀ ਕਿਰਪਾ ਕਰਨ ਸਾਡੇ ਵਿੱਚ ਇਸ ਪਾਤਸ਼ਾਹ ਜਿਹੜਾ ਕੰਮ ਚੰਗੇ ਕੋਈ ਆਸਾਨ ਜੇ ਅਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ ਘੱਟੋ ਘੱਟ ਆਪਾਂ ਦੁਆ ਲੈ ਕੇ ਆਪਣੇ ਪਰਿਵਾਰ ਨੂੰ ਸਹੀ ਤਰੀਕੇ ਨਾਲ ਚਲਾ ਲਈਏ ਇਹਦੇ ਲਈ ਬਹੁਤ ਵੱਡੀ ਗੱਲ ਹੈ ਤੂੰ ਕਿਸੇ ਦੀ ਖਿਦਮਤ ਕਰਨੀ ਹੋ ਕਿਸੇ ਦੀ ਸੇਵਾ ਕਰਨੀ ਸੋਸ਼ਲ ਵਰਕਰ ਬਣਨਾ ਬਹੁਤ ਵੱਡੀ ਗੱਲ ਹੈ ਇਸ ਦਾ ਅਰਦਾਸ ਸਿੰਘ ਵਿੱਚ ਮਨਜੂਸ ਸੀ ਇਹ ਗੱਲ ਕਰ ਜਿਹੜੇ ਵਿਸ਼ਾ ਅਤੇ ਆਪਣੇ ਪਰਿਵਾਰ ਨੂੰ ਸੈਟਿਸਫਾਈ ਕੀਤਾ ਹੈ ਸੋਹਣੇ ਅਹੁਦਿਆਂ ਦੇ ਸੋਹਣੇ ਕੰਮਾਂ ਕਾਰਾਂ ਦੇ ਪਰਿਵਾਰ ਨੂੰ ਮੁਸ਼ਕਿਲ ਕੀਤਾ ਹੈ ਨਾਲ ਨਾਲ ਇਸ ਨਗਰ ਦੀ ਸੇਵਾ ਕਰ ਰਿਹਾ ਹੈ ਕਿਰਪਾ ਕਰੇ ਰਹਿਮਤ ਕਰੇ ਆਓ ਸਭ ਕਰੋ ਕਰ ਬੰਦ ਕੀ ਛਾਟ ਮੈਂ ਬੇਰਾ
ਕੰਬੜੇ ਨੇ Thank you.
Thank you.
आप जी के चरण में अपने ग्रह मिट्टी पर से राजी वाणी दे जाप श्री अखंड पाठ साहिब करवा के आत्मा आत्मा को संपूर्ण रूप वायु ग्रंथ गुरुद्वारा गुरु नानक प्रभु साहिब के पातशाह जी के तर हुंदे आ होया अंते सतगुरु बोलिया मैं पिछे कीर्तन करियो निर्वाण जो दे दरवाका सर पातशाह जी आप जी दी अलाही वाणी दा कीर्तन करदे आ अनेका ही प्रकार दी मैं भुलंगदियां हूं के किवा करनिया आगे को सुख दे स्पष्ट गुरुवाणी पण सुंदे मन स्मरता कोशिश करनी उस सेवा दी दात कोशिश करनी वाणी दा भाव जो जीव सत विशुद्ध कासन कोशिश करना कृपा करनी पातशाह जी जो जीव सत विशुद्ध कासन अपने करना विच निवास बख्शिश करनी पिछे परिवार नु साख संबंधियां नु भरम नु दी मन स्मरता कोशिश करनी ਪਰਿਵਾਰ ਦੇ ਸਿਰ ਤੇ ਮੇਰ ਭਰਿਆ ਬਰਕਤ ਭਰਿਆ ਰੱਖਣਾ ਪਰਿਵਾਰ ਨੂੰ ਵੀਰ ਗਿਆਰ ਵੀ ਬਖਸ਼ਿਸ਼ ਕਰਨੀ ਦੇ ਰੂਪਾਵਾਂ ਬਖਸ਼ਿਸ਼ ਕਰਨੀ ਆ ਸਿੱਖੀ ਸਿੱਖ ਭਰੋਸਾ ਬਖਸ਼ਿਸ਼ ਕਰਨਾ ਨਾਮ ਨਾਮ ਦੀ ਦਾਤ ਬਖਸ਼ਿਸ਼ ਕਰਨੀ ਆਪ ਸੇ ਪ੍ਰੇਮ ਪਿਆਰ ਆਤਮਾ ਬਖਸ਼ਿਸ਼ ਕਰਨਾ ਗ੍ਰਹਿ ਆਬਾਦ ਰੱਖਣੀ ਦੇਸਾਂ ਅੰਦਰ ਦੇਸਾਂ ਵਿੱਚ ਅੰਗ ਸੰਗ ਸਹਾਇਣਾ ਆਈਆਂ ਹੋਈਆਂ ਸਰਬਤ ਸਾਧ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਕਦਮ ਦੇਖੇ ਆਉਣੇ ਦਿਲ ਰੇਟਾਂ ਵਾ ਪ੍ਰਵਾਨ ਕਰਨੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਨੀਆਂ ਸਰਬਤ ਦੇ ਕਾਰਜ ਰਾਸ ਕਰਨੇ ਪਾਤਸ਼ਾਹ ਜੀਓ ਆਪ ਜੀ ਦੀ ਪਾਵਨ ਤਰਹਾ ਜੁਗੇਂਦਰ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚ ਸੇਵਕ ਪਰਿਵਾਰ ਵੱਲੋਂ ਆਪਣੀਆਂ ਕਿਰਤ ਕਮਾਈਆਂ ਚੋਂ ਕੜਾ ਪ੍ਰਸ਼ਾਦ ਦੇ ਦੇਖ ਹਾਜ਼ਰ ਹੈ ਪਾਤਸ਼ਾਹ ਜੀਓ ਆਪ ਜੀ ਦੇ ਦਰ ਪ੍ਰਵਾਨ ਹੋਵੇ ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸਾ ਸੰਗਤ ਤੁਰ ਤਹੁੰ ਦੀ ਆਗਿਆ ਬਖਸ਼ੋ ਸੁਖ ਹੋਵੇ ਨਾਨਕ ਦੇ ਆਵੇ ਨਾਨਕ ਨਾਮ ਦੁਰਾ ਗਿਆ ਹਟਾਲ ਕੇ ਤਬੇ ਚਲਾਇਓ ਪੰਥ ਸਭੇ ਪ੍ਰਭ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਦੇ ਮਾਨਿਓ ਨਾਨਕ ਹਰ ਰੰਗ ਰਾਤ
जिसे आप बुझाए सो बुझ से निर्भर जन सोए खंड ब्रह्मांड पाताल देव रलिया सब लोए जिसे आप बुझाए सो बुझ से निर्मल जन सोए वाहे गुरु जी का खालसा वाहे गुरु जी की फतेह। खाना पीना हसना सोना विसर गया है मरना खसम अनुसार भगारी कीनी त्रिक जीवन नहीं रहना प्राणी एको नाम ध्यानो अपनी पद से ती घर जाओ दे पितरवा का अनुसार सत्कार जो सूबेदार सरदार अवतार सिंह कितनी परमेश्वर ने आयु बख्शिश की समाते प्रतीत करद्या होया कुछ दिन पहला परिवार ने सदेवी विछोड़ा दे गए सन। उन्होंने निमित्त समूह ही परिवार ने परसों रोज मुक्त करन दिया होया अपने ग्रह विखे लाजी बाणी दे जाप श्री अखंड पाठ साहिब रंग करवा के संपूर्णता सहित भोग पवाए उपरंत गुरुद्वारा गुरु नानक पाव साहिब की आप सरबत संतरा देह सजनिया आसीसणिया जो होवे साहब सो मिलदे पितरवाकां सारा अरदास बेनती कीती वारे कृपा करन जो जीव साथ विछड़ चुका है उस महान शख्सियत सूबेदार अवतार सिंह जी की मिठी याद के विच उन्हां दी अंतम अरदास दे विच शामिल होने लई एकत्र होए हां। सब तो पहला गुरु फतेह प्रवान करनी वाहेगुरु जी का खालसा वाहेगुरु जी की फतेह। गुरमुख जन्म सवार दरगह चलिया सच्ची दरगह जाए सच्चा पिड़ मल्या गुरबाणी दियां सत्रां गुरबाणी दा ए वाक सूबेदार जी ते इनमें ढुकदा है क्योंकि करीब 30-35 साल तो असीं वेंदे आए हां। मैं पहलों पिंड धुंदे हुंदा सी ते जदों मैं इत्थे पधिआ आया ते इस परिवार नाल साडा वाह पिया ਕੱਲੇ ਆਵੇ ਨਾਨਕਾ ਸੱਜੇ ਉੱਠੇ ਜਾਏ ਦੇ ਮਾਂ ਬਾਪਾਂ ਅਨੁਸਾਰ ਸਾਡੇ ਇਹ ਬਹੁਤ ਹੀ ਸਤਿਕਾਰ ਯੋਗ ਸਾਡੇ ਤਾਇਆ ਜੀ ਸਰਦਾਰ ਅਵਤਾਰ ਸਿੰਘ ਜੀ ਮਨੁੱਖ ਬਹੁਤ ਬ੍ਰਹਮ ਗਿਆਨੀ ਜਿਹਨਾਂ ਤੁਸੀਂ ਕਿਹਾ ਸਕਦੇ ਮਨੁੱਖ ਬ੍ਰਹਮ ਗਿਆਨੀ ਹੈ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਇਆ ਜੋ ਕਿ ਸਾਨੂੰ ਕੁਛ ਦਿਨ ਪਹਿਲਾਂ ਸਦੀਵੀ ਵਿਛੋੜਾ ਦੇ ਗਏ ਸੀ। ਬਾਕੀ ਭਰਾਓ ਤੁਹਾਨੂੰ ਦੱਸ ਦਿੱਤਾ ਪਰਮਜੀਤ ਹੋਰਾਂ ਨੇ ਇਹਨਾਂ ਦੀ ਸ਼ਖਸੀਅਤ ਬਾਰੇ ਸਭ ਕੁਝ ਦੱਸਤਾ ਕੋਈ ਦੱਸਣ ਦੀ ਇੱਡੀ ਲੋੜ ਨਹੀਂ ਹੈ ਜਿਹੜੇ ਇਹਨਾਂ ਦੇ ਪਰਿਵਾਰ ਦੇ ਵਿੱਚ ਜੋ ਇਹਨਾਂ ਦੀਆਂ ਪ੍ਰਮੁੱਖ ਹਸਤੀਆਂ ਸਾਡੇ ਬਹੁਤ ਹੀ ਸਤਿਕਾਰਯੋਗ ਸੂਬੇਦਾਰ ਅਵਤਾਰ ਸਿੰਘ ਜੀ ਨੂੰ ਅੰਤਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਇੱਥੇ ਪਹੁੰਚੇ ਨੇ ਸਰਦਾਰ ਪਰਮਜੀਤ ਸਿੰਘ ਜੀ ਦਿਓਲ ਸਾਹਿਬ ਨੇ ਹੁੰਦਾ ਸਾਹਿਬ ਨੇ ਚੋਪੜਾ ਸਾਹਿਬ ਨੇ ਬੜੇ ਵਿਸਤਾਰ ਦੇ ਵਿੱਚ ਇਸ ਪਰਿਵਾਰ ਬਾਰੇ ਸੂਬੇਦਾਰ ਸਰਦਾਰ ਅਵਤਾਰ ਸਿੰਘ ਜੀ ਸ਼ਖਸੀਅਤ ਬਾਰੇ ਦੱਸਿਆ ਕਿਉਂਕਿ ਪਰਿਵਾਰ ਕਿਸੇ ਜਾਣ ਪਛਾਣ ਦਾ ਮਹਤਾਜ ਨਹੀਂ ਇੱਕ ਸ਼ਰਾਫਤ ਦੀ ਮੂਰਤ ਇੱਕ ਉਹ ਇਨਸਾਨ ਜਿਹੜਾ ਸਾਰੇ ਨਗਰ ਦਾ ਸਾਂਝਾ ਸੀ ਜਿਹਨਾਂ ਕੋਲ ਸਿਹਤ ਲੈ ਕੇ ਹਰ ਵਿਅਕਤੀ ਜਿਹੜਾ ਉਹ ਤੁਰਦਾ ਸੀ ਹਰ ਕੋਈ ਬੰਦਾ ਮਾਣ ਕਰਦਾ ਸੀ ਇਹਨਾਂ 'ਤੇ ਵੀ ਮੈਂ ਇਹਨਾਂ ਕੋਲ ਜਾਏਗਾ ਅਤੇ ਮੈਨੂੰ ਚੰਗੀ ਸਿਹਤ ਦੇਣਗੇ ਕਦੀ ਵੀ ਕਿਸੇ ਨੂੰ ਬਾੜੀ ਰਹਿ ਨਹੀਂ ਦਿੱਤੀ ਚੰਗੀ ਸੋਚ ਵਾਲੇ ਪਰਿਵਾਰਾਂ ਨੂੰ ਜੋੜਨ ਵਾਲੇ ਦੁਨੀਆਂ ਦੇ ਘੱਟ ਲੋਕ ਹੋਇਆ ਕਰਦੇ ਨੇ ਬਹੁਤ ਵੱਡੀ ਘਾਟ ਹੈ ਕਿਸੇ ਨਗਰ ਨੂੰ ਅਤੇ ਪਿੰਡ ਨੂੰ ਹੈ। ਮੈਂ ਸਮਝਦਾ ਸਰਦਾਰ ਅਵਤਾਰ ਸਿੰਘ ਜੀ ਨੇ ਜਿਹੜੀ ਸੰਸਕਾਰਾਂ ਦੀ ਪੂੰਜੀ ਆਪਣੇ ਬੱਚਿਆਂ ਨੂੰ ਦਿੱਤੀ ਮੇਰਾ ਵੀਰ ਸਰਦਾਰ ਬਹਾਰ ਸਿੰਘ ਗੁਰਵਿੰਦਰ ਸਿੰਘ ਲਾਡੀ ਤਹਿਸੀਲਦਾਰ ਸਾਹਿਬ ਇੱਥੇ ਬੈਠੇ ਨੇ ਕੱਲ੍ਹ ਦੀਆਂ ਗੱਲਾਂ ਇਕੱਠੇ ਖੇਡਦੇ ਮਿਲਦੇ ਸੀ ਬੜੀ ਤੇਜ਼ੀ ਨਾਲ ਸਮਾਂ
ਬੀਤਿਆ ਸੰਖੇਪ ਜੀ ਬਿਮਾਰੀ ਤੋਂ ਬਾਅਦ ਗੁਰੂ ਚਰਨਾਂ ਵਿੱਚ ਆਪ ਰਾਜੇ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਉਹਨਾਂ ਨੂੰ ਸਾਰੇ ਹੀ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਪਰਿਵਾਰ ਬਾਰੇ ਸਾਰਿਆਂ ਨੇ ਜਿੰਨਿਆਂ ਵੀ ਬੁਲਾਰਿਆਂ ਨੇ ਇੱਥੇ ਜਿੰਨੇ ਵੀ ਸਾਡੇ ਰਾਜਨੀਤਿਕ ਪਾਰਟੀਆਂ ਦੇ ਬੁਲਾਰੇ ਰਿਸ਼ਤੇਦਾਰ ਭੈਣ ਭਰਾ ਇਹ ਪਰਿਵਾਰ ਦਾ ਇੱਕ ਵੱਖਰਾ ਹੀ ਸਥਾਨ ਆ ਆਪਣੇ ਇਲਾਕੇ ਦੇ ਵਿੱਚ। ਸਰਦਾਰ ਅਵਤਾਰ ਸਿੰਘ ਜੀ ਨੇ ਇਸ ਜਿਹੜੀ ਕਿਆਰੀ ਬੀਜੀ ਆ ਆਪਣੀ ਜਿਹਦੇ ਵਿੱਚ ਇਹਨਾਂ ਦੇ ਬੇਟੇ ਇਹ ਫੁੱਲ ਇਸ ਵੇਲੇ ਮਹਿਕ ਰਹੇ ਆ ਉਹ ਇਹਨਾਂ ਦੀ ਇੱਕ ਚੰਗੀ ਸ਼ਖਸੀਅਤ ਇਹਨਾਂ ਨੇ ਚੰਗਾ ਇਹਨਾਂ ਨੂੰ ਸਿੱਖਿਆ ਦਿੱਤੀ ਅਤੇ ਇਹ ਪਰਿਵਾਰ ਬਹੁਤ ਹੀ ਇਲਾਕੇ ਦੇ ਵਿੱਚ ਵਧੀਆ ਵਿਚਰਿਆ। ਨੌਵਾਂ ਨੇ ਵੀ ਆਪਣੇ ਸਰੋ ਸਾਹਿਬ ਦੀ ਬਹੁਤ ਸੇਵਾ ਕੀਤੀ। ਬੱਚਿਆਂ ਨੇ ਬਹੁਤ ਹੀ ਜ਼ਿਆਦਾ ਇਹਨਾਂ ਦਾ ਪਿਆਰ ਲਿਆ ਵਾ। ਮੈਂ ਪਰਿਵਾਰ ਵੱਲੋਂ ਰਿਸ਼ਤੇਦਾਰਾਂ ਦਾ ਸੱਜਣਾ ਮਿੱਤਰਾਂ ਦਾ ਸਾਰੇ ਆਏ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਆ ਕੇ ਪਰਿਵਾਰ ਦੇ ਨਾਲ ਦੁੱਖ ਵਟਾਇਆ ਹੈ ਉਹਨਾਂ ਦਾ ਬਹੁਤ ਬਹੁਤ ਕਿੱਥੇ ਹੋ ਕਿੱਥੇ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਜੀ ਆਇਆਂ ਹੁਣ ਕੜਾ ਪ੍ਰਸ਼ਾਦ ਦੀ ਦੇਖ ਵਰਤੇਗੀ। ਗੁਰੂ ਦਾ ਲੰਗਰ ਚੱਲ ਰਿਹਾ ਹੈ। ਜਿਹੜੇ ਵੀ ਭੈਣ ਭਰਾ ਨੇ ਕਿਸੇ ਨੇ ਗੁਰੂ ਦਾ ਲੰਗਰ ਨਹੀਂ ਛਕਿਆ ਉਹ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ।